हाँ भाई, अच्छा हो ना तू? कोई गल नहीं भाई, आ जाए फिर। ना ना भाई, यह जी तो कोई गल नहीं, तेरा परिवार है, जो तो मर्जी ले जी, असि की कहना गा। हाँ हाँ भाई, कोई गल नहीं, ना ना ना, मैं कह दूंगी, कोई गल नहीं, तू परवाह ना मन। हाँ, अपना ही घर समझ भाई। ठीक है ठीक है। उरे आ कमल, आ गई बेबे। इतना बेबे अपने परौने दा सी फोन। अच्छा, की कहना? वो कहना मैं आना गा, अमन नू लैन आउंदा अपनी नू। अच्छा, वो पुत ओनू हां का तो करती, आपे चरना छड्डे आउंदा, इत्थे मेरा दिमाग खाई जाऊ, तेनू पता तो हैगा। कोई ना बेबे, हुण तो बहुत टाइम हो गया, आना तो हैगी ने, फिर अगला कहूगा मैनू बुलाउंदे नहीं हैगे। बेबे फिर वो कहूगा भी कुड़ी नू आपे लै जांदे ने, आपे छड्ड जांदे ने, मैं किवें जवाब दिंदी फिर ओनू, ब्याई ना पाई। वो तो तेरी गल ठीक है पुत, बुलाउणा तो हैगा, पर तेनू ए पता ओदियां आदतां कहे जीआं ने, इत्थे अड डिमांडा रखदा, मैनू मीट चाहीदा, मैनू आंडे चाहीदे, उत्थे नाले बुलाउंदा नहीं, आपदे घरे ओह जमा नहीं बुलाउंदा हैगा। इत्थे तेनू पता भी आपां दे खांदे नहीं करदे नहीं, हत्थ भी नहीं लाउंदे, घरे चुल्हे ते किवें चढ़ाईए। कुड़ी नूं तां ठीक है, लिजाणा ही है, हक बनदा लिजाण दा, लोक भी कहिंदे आ भी हर वारी आप ही छड्डे आउंदे, आप ही ले आउंदे, है ना। फिर ओह तां गल है बेबे। कोई ना बेबे, फिर भी पराउणा पराउणा, आपां बाबे तों इक दिन माफी मंग लांगे। पुत ओह तां तेरी गल ठीक है, इक दिन माफी मंग लांगे बाबे तों, पर पता है अज दिन वीरवार है। बेबे चल कोई ना, एक दिन दी तां गल है, आपां मीट बारले घरे बना देंगे उहनूं। आ बनाउणा जरूर है, पर बारले घरे बनाउणा पई, एक दिन दी गल नहीं, मेरी गल सुन, वो कोई अज पहली बार नहीं आऊगा, उहदा चार पांच दिन जांदा ही नहीं, उहनूं देख लैंदे वी सेवा तां चंगी हुंदी है वधिया। अज मीट बना दा, फिर दारू मंग ली, फिर आंडे मंग ले, भुर्जी मंग ली, और नहीं लोट आउंदा, फुकरा वाला इहो तंग बहुत करदा, मैनूं पता है। फिर हुण की करिए बेबे? कोई ना, आपां धूफ बत्ती हथ नूं सुनेहा कर दांगे। चल ठीक है, जिवें तुहानूं ठीक लगदा भाई कर लो, मेरी तां गल सुणदे नहीं हैगे। मैं इह कहिंदी वी अपने घरे इह चीजां नहीं बणदियां, माड़ियां ने। बेबे उह तां मैनूं वी पता है वी नहीं बणदियां, फिर हुण कर की सकदे, फिर वी इस घर दा जमाई है। जमाई है, जे कोई कल नूं कोई गल्लबात हो गई और सौर हो गई अपने घर च, तां फिर की बणूगा, उह तां खा के तुरदा बणूगा, दुखी भुगतांगे तां आपां। बेबे हुण मैं की बोलां, चंगा मैं तां कुछ नहीं कहिंदी, मेरे तां कम्म पए ने, दो भांडे जे पए ने साफ करन वाले, मैं तां उह नमेड़दी आं। आहो कर ला, कम्म विचारे छड के फोन ते गल्लां मारी गई, लै देख ला हुण आ के मैं भांडे मांजदी आं, कम्म तां कर लिया करो, नमेड़ लिया करो टाइम नाल, गल्लां फेर मार लिया करो, अगले नूं कहता भाई ठहर के गल करूंगी मैं, तां टाइम नहीं हैगा। हां बेबे, भाभी की दियां गल्लां करी जांदे ने, की नहीं आउणगा, चल उधर ते जाके देखदे आं, नीचे जाके। ਭਾਬੀ ਹਾਂ ਤੁਸੀਂ ਕੀ ਗੱਲਾਂ ਨਹੀਂ ਕਰੀਆਂ ਨੇ ਤੂੰ ਤੇ ਬੇਬੇ? ਅਸੀਂ ਕੀ ਗੱਲਾਂ ਕਰਨੀਆਂ ਨੇ, ਤੇਰੇ ਘਰ ਵਾਲੇ ਦੀਆਂ ਕਰਦੀਆਂ ਸੀ। ਨਹੀਂ ਆਉਣਾ ਉਹਨੇ? ਹਾਂ ਤੇ ਲੈਣ ਆਉਂਦਾ ਗਾ। ਕੀ ਨਹੀਂ ਕਿਹਾ ਉਹਨੂੰ ਫੋਨ ਫਾਨ? ਕਹਿਣਾ ਕੀ ਨਹੀਂ ਸੀ, ਉਹਦਾ ਫੋਨ ਹੋਇਆ ਸੀ, ਕਹਿੰਦਾ ਮੈਂ ਲੈਣ ਆਉਣਾ ਅਮਨ ਨੂੰ। ਲੈ ਤੈਨੂੰ ਪਤਾ ਤਾਂ ਹੈਗਾ ਭਾਬੀ, ਉਹ ਹੀ ਫੁਕਰੀਆਂ ਜਿਹੀਆਂ ਮਾਰੀ ਜਾਂਦਾ ਇੱਥੇ, ਤੇ ਮੈਨੂੰ ਬਸ਼ਰਮ ਜਿਹਾ ਹੋਣਾ ਪੈਂਦਾ, ਉਹਦੀ ਹਾਮੀ ਚ ਹਾਮੀ ਜੀ ਭਰਨੀ ਪੈਂਦੀ ਹੈ, ਕੱਚੀ ਜੀ ਕਰਕੇ ਰੱਖਦਾ ਗਾ, ਮੂੰਹ ਡੇਡਾ ਕੱਪ ਰੋੜੀ ਆਉਂਦਾ ਰਹਿੰਦਾ ਹੈਗਾ। ਫਿਰ ਉਹ ਤਾਂ ਤੇਰੀ ਗੱਲ ਠੀਕ ਹੈ ਅਮਨ, ਫਿਰ ਹੁਣ ਜਵਾਬ ਕਿਵੇਂ ਦੇ ਦਿੰਦੇ ਪਰਾਉਣੇ ਤਰਾਉਣੇ ਨੂੰ, ਤੈਨੂੰ ਪਤਾ ਹੀ ਹੈਗਾ। ਨਾ ਤੈਨੂੰ ਪਤਾ ਹੈ ਉਹ ਦੂਈ ਸਬਜ਼ੀ ਬਗੈਰ ਰੋਟੀ ਨਹੀਂ ਖਾਂਦਾ, ਆਪਣੇ ਘਰੇ ਕੁਛ ਵੜਦਾ ਨਹੀਂ ਹੈਗਾ। ਇਹ ਤਾਂ ਗੱਲ ਤੇਰੀ ਠੀਕ ਹੈ ਅਮਨ, ਫਿਰ ਮੇਰੀ ਗੱਲ ਸੁਣ, ਤੂੰ ਐਂ ਕਰੀ ਫਿਰ ਤੈਨੂੰ ਰਾਤ ਰਹਿਣ ਹੀ ਨਾ ਦੇਈ, ਉਹ ਹੱਥੋਂ ਨਹੀਂ ਮੋੜ ਕੇ ਲੈ ਜੀ, ਵੀ ਆ ਜਾ ਚੰਗਾ ਚੱਲ ਚੱਲਦੇ ਆ ਕੇ। ਤੂੰ ਫੋਨ ਤੇ ਜਵਾਬ ਦੇ ਦਿੰਦੀ ਭਾਬੀ? ਲੈ ਅਮਨ ਹੱਦ ਕਰਦੀ ਆ, ਤੂੰ ਐਂ ਕਿਵੇਂ ਜਵਾਬ ਦੇ ਦਿੰਦੀ ਭਲਾ? ਮੈਂ ਫਿਰ ਤੁਸੀਂ ਮੈਨੂੰ ਕਹਿ ਦੇਣਾ ਸੀ ਤੂੰ ਤੇ ਬੇਬੇ ਨੇ ਵੀ ਤੂੰ ਜਵਾਬ ਦੇਤਾ। ਲੈ ਤੈਨੂੰ ਫਿਰ ਬੇਬੇ ਨੂੰ ਦੱਸਣਾ ਸੀਗਾ ਵੀ ਫੋਨ ਆਇਆ ਸੀਗਾ। ਲੈ ਬੇਬੇ, ਬੇਬੇ ਦੇ ਕੰਨ ਬਥੇਰੇ ਤਿੱਖੇ ਨੇ, ਤਾਂ ਉਹਦੀ ਪਤਾ ਲੱਗ ਜਾਂਦਾ ਵੀ ਕਮਲ ਕਿੱਧਰ ਗੱਲ ਕਰੀ ਜਾਂਦੀ ਹੈ। ਹੁਣ ਤੁਹਾਡੀ ਪੁੱਛ ਲੈ ਮੈਨੂੰ ਕਿੰਦੀ ਕੀਦਾ ਫੋਨ ਹੈ? ਉਹੀ ਝੁੱਡੂ ਜਾ ਦੱਸ। ਕੋਈ ਨਾ ਫਿਰ ਹੁਣ ਤੇ ਇਹੀ ਹੱਲ ਹੈ ਵੀ ਤੈਨੂੰ ਮੋੜ ਕੇ ਲੈ ਜੀ, ਫਿਰ ਹੋਰ ਕੀ, ਕਹਿੰਦੀ ਚੱਲ ਆਪਾਂ ਅੱਗੇ ਚੱਲਦੇ ਆ। ਦੋ ਦਿਨ ਹੋਰ ਲਾਉਣੇ ਸੀਗੇ, ਫਿਰ ਹੁਣ ਮੈਂ ਕੀ ਕਰਾਂ ਪੈਣਾ, ਜੇ ਮੈਂ ਤਾਂ ਉਹਨੂੰ ਹਾਂ ਕਰਤੀ ਫਿਰ ਕਦੋਂ ਕਹੂਗਾ? ਆਜੂਗਾ ਘੰਟੇ ਅੱਧੇ ਘੰਟੇ ਨੂੰ। ਕਿਹੜਾ ਬਾਹਰ ਨੂੰ ਰਹਿਣ ਨਹੀਂ ਦਿੰਦੀ, ਮੈਂ ਨਾ ਕੱਪੜੇ ਹੁਣੇ ਪਾ ਲਾਣੀ ਆ ਬੈਗ 'ਚ। ਆਹੋ ਚੱਲ ਕਰ ਲੈ ਤਿਆਰੀ, ਕਰ ਲੈ। ਠੀਕ ਹੈ।
ਸੱਸੀਆਂ ਤੇ ਸਾਰੇ ਲੱਗਦੇ ਨੇ ਪਿਆਰੇ। ਮੇਰੀ ਗੱਲ ਸੁਣੋ। ਹਾਂਜੀ। ਤੁਸੀਂ ਅੱਜ ਘਰੇ ਰਹੇ ਹੋ, ਪਰਾਉਣਾ ਹੁੰਦਾ ਆਪਣਾ। ਪਰਾਉਣਾ ਹੁੰਦਾ? ਹਾਂ, ਅਮਨ ਨੂੰ ਲੈਣ ਆਉਂਦਾ। ਅੱਛਾ ਜੀ, ਚਲ ਕੋਈ ਗੱਲ ਨਹੀਂ, ਫਿਰ ਗੱਗੂ ਹੈਗਾ, ਗੱਗੂ ਤੋਂ ਮੰਗਾ ਲਈ ਜਿਹੜਾ ਤੁਹਾਨੂੰ ਮੰਗਾਉਣਾ ਸਮਾਨ ਤੋਂ। ਚਲ ਗੱਗੂ ਤੋਂ ਤਾਂ ਮੰਗਾ ਲੂੰ, ਫਿਰ ਵੀ ਮੈਂ ਤੁਹਾਨੂੰ ਕਹਿੰਦੀ ਹਾਂ ਥੋੜੀ ਨਾ ਮਾੜੀ ਜੀ ਝੇਪ ਮੰਨਦਾ ਵੱਡੇ ਕਰਕੇ, ਨਹੀਂ ਫਿਰ ਤੁਹਾਨੂੰ ਪਤਾ ਹੀ ਆਪਣੇ ਪਰਾਉਣੇ ਦਾ। ਉਹ ਪਤਾ ਹੈਗਾ ਤਾਂ ਹੀ ਤੈਨੂੰ ਮੈਂ ਕਹਿਣਾਗਾ, ਮੈਨੂੰ ਤਾਂ ਐਂ ਕਹਿਣਾ ਵੀ ਮੈਨੂੰ ਤਾਂ ਸਾਹਮਣੇ ਕੋਈ ਨਾ ਕਰਿਆ ਕਰਨਾ ਤਾਂ ਹੀ ਚੰਗਾ ਗਾ। ਉਹ ਤੈਨੂੰ ਪਤਾ ਗੱਲਾਂ ਬਾਹਲੀਆਂ ਕਰਦਾ ਫੁਕਰ ਗਿਆ ਮੈਥੋਂ, ਪਤਾ ਨੀ ਕਿ ਮੈਨੂੰ ਫਿਰ ਕੀ ਹੋ ਜਾਂਦਾ। ਉਹ ਤਾਂ ਮਾੜੀ ਜਿਹੀ ਗੱਲ ਨੂੰ ਤਾਂ ਚੜਾ ਆਉਂਦਾ, ਉਹ ਤਾਂ ਐਂ ਨੀ ਪਤਾ ਆ ਕੇ ਐਂ ਕਦੇ ਮੈਂ ਕੈਨੇਡਾ ਤੋਂ ਆਇਆ ਗਾ। ਉਹ ਇਹ ਜਿਹਾ ਤਾਂ ਆਪਾਂ ਨੂੰ ਪਤਾ ਹੀ ਜੀ ਵੀ ਆਪਣਾ ਪੁਰਾਣਾ ਫੁਕਰ ਆ ਗਾ, ਫਿਰ ਹੁਣ ਕੀ ਕਰੀਏ, ਹੱਲ ਨੀ ਨਾ ਕੋਈ ਇਸ ਚੀਜ਼ ਦਾ। ਚੱਲ ਕੋਈ ਗੱਲ ਨੀ, ਕਿਹੜਾ ਤੂੰ ਮੈਂ ਦੇਖਦਾ ਕੀ ਕਰਨਾ ਕੀ ਨਹੀਂ ਕਰਨਾ, ਕਿਹੜਾ ਤੂੰ ਐਂ ਕਰੀ ਜਿਹੜਾ ਵੀ ਸਮਾਨ ਮੰਗਾਉਣਾ ਗਾ ਹੁਣ ਮੰਗਵਾ ਲਈ, ਮੁੜ ਕੇ ਫਿਰ ਤੈਨੂੰ ਪਤਾ ਜੇ ਕੋਈ ਚੀਜ਼ ਨਾ ਤਾਂ ਤੈਨੂੰ ਪਤਾ ਹੀ ਹੋਊਗਾ। ਹਾਂ ਉਹ ਤਾਂ ਚੱਲ ਮੈਂ ਮੰਗਵਾ ਰਹੀ ਹਾਂ, ਤੁਸੀਂ ਧਿਆਨ ਰੱਖਿਓ ਜਲਦੀ ਮੁੜ ਆਇਓ, ਮੈਂ ਤੈਨੂੰ ਦੱਸਾਂ ਜਿੱਥੇ ਵੀ ਜਾਂਦੇ ਹੋ। ਮੈਂ ਤੈਨੂੰ ਸਮਾਨ ਦੀ ਗੱਲ ਕੀਤੀ, ਜੇ ਕੋਈ ਸਮਾਨ ਤੇ ਰਹਿ ਗਿਆ ਨਾ ਆ ਠੰਡਾ ਖੁੰਡਾ ਦੇ ਪਿਆ ਦੇ ਨੂੰ, ਉਹ ਤਾਂ ਐਂ ਕਹਿ ਦੇਣਾ ਮੈਨੂੰ ਪਾਣੀ ਡੱਫ ਤਾਂ ਫਲਾਣਾ ਡੱਫ ਦਾ ਪਤਾ ਜੀ, ਮੈਨੂੰ ਸਾਰਾ ਮੰਗਾਉਣੇ ਹੈਗਾ ਕੋਈ ਸਮਾਨ, ਉੱਥੇ ਬਹਿਣੇ ਮਾਰੀ ਜਾਂਦਾ ਰਹਿੰਦਾ। ਠੀਕ ਹੈ ਜੀ, ਠੀਕ ਹੈ। ਅੱਛਾ ਬੰਦੇ ਨੇ ਤਾਂ ਲੈ ਲੈ, ਤਾਂ ਹੀ ਸਿਆਣੇ ਕਹਿੰਦੇ ਆ ਜਦੋਂ ਬੱਤੀ ਧਿਆਣੀ ਵਿਆਹਣੀ ਆ ਨਾ ਪਹਿਲਾਂ ਬੰਦੇ ਦੀ ਪਰਖ ਕਰਨੀ ਚਾਹੀਦੀ ਆ ਵੀ ਬੰਦਾ ਚੰਗਾ ਹੋਵੇ, ਜੇ ਮਾੜੇ ਬੰਦੇ ਨਾਲ ਵਾਹ ਪੈ ਜਾਣਾ ਸਾਰੀ ਉਮਰ ਦਾ ਦੁੱਖ ਹੁੰਦਾ। ਇਹ ਸਿਆਣੇ ਨੇ ਸੱਚ ਹੀ ਕਿਹਾ, ਸੱਚ ਵੀ ਕਿਹਾ ਤੇ ਪਰਖ ਕੇ ਵੀ ਦੇਖ ਲਿਆ, ਹੁਣ ਇਹੋ ਜਿਹੇ ਬੰਦੇ ਨਾਲ ਵਾਹ ਪਿਆ ਜਦੋਂ ਆਉਣਾ ਹੁੰਦਾ ਨਾ ਸਾਰੇ ਟੱਬਰ ਨੂੰ ਪਹਿਲਾਂ ਫਿਕਰ ਲੱਗ ਜਾਂਦਾ, ਤੇ ਬੰਦਾ ਚੰਗਾ ਹੋਵੇ ਸਾਰੇ ਸਾਰੇ ਟੱਬਰ ਨੂੰ ਚਾਅ ਚੜ ਜਾਂਦਾ ਵੀ ਅੱਜ ਪੜਾਉਣਾ ਆਊਗਾ, ਤੇ ਸਾਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਕਿਹੜੇ ਹਿਸਾਬ ਨਾਲ ਆਊਗਾ ਤੇ ਸਾਡੇ ਨਾਲ ਕੀ ਕਰਕੇ ਜਾਊਗਾ, ਮਾੜੇ ਬੰਦੇ ਨਾਲ ਕਦੇ ਵਾਹਣਾ ਪਵੇ। ਪਸੰਦ ਨਾਲ ਮੋੜ ਤੇ ਬਚਾ ਕੇ ਰੱਖੀ ਬਸ, ਮੇਰੇ ਉੱਥੋਂ ਬਚਾ ਲਈ ਉਹਨੇ ਬਸ, ਅੱਜ ਕਿਤੇ 19-21 ਨਾ ਹੋ ਜਾਏ ਕੋਈ, ਤੈਨੂੰ ਪਤਾ ਹੀ ਆ ਉਹਨੇ ਗੱਲਾਂ ਵੱਡੇ ਵੱਡੇ ਕਰਨੀਆਂ, ਮੈਂ ਇੱਥੋਂ ਫਿਰ ਝੱਲਿਆ ਨਹੀਂ ਜਾਂਦਾ, ਕਿਤੇ ਐਵੇਂ ਉਲਟ ਸੁਲਟ ਹੋ ਜਾਏ ਫਿਰ ਸਾਰੇ ਜਾਣੇ ਮੈਨੂੰ ਕਹਿ ਦਿੰਦੇ ਤੂੰ ਆਹ ਕੀ ਕਰਦਾ, ਇੱਥੋਂ ਮੱਲੋ ਮੱਲੀ ਹੋ ਜਾਂਦਾ ਪਤਾ ਨਹੀਂ ਕੀ ਹੁੰਦਾ, ਬਥੇਰਾ ਹੱਥ ਰੋਕਦਾ ਮੈਂ, ਕਈ ਵਾਰੀ ਰੁਕਦੇ ਨਹੀਂ ਮੈਂ ਕੀ ਕਰਾਉਣਾ। ਚੱਲ ਕੋਈ ਗੱਲ ਨਹੀਂ, ਆਪਾਂ ਤਾਂ ਸਾਈਡ 'ਤੇ ਰਹਿ ਜਾਂਦੇ, ਕੀ ਲੈਣਾ ਸਾਈਡ 'ਤੇ ਹੋ ਜਾ। ਹਾਂਜੀ ਉਹ ਸੱਜਣਾ ਸਿਓ ਕੀ ਰੇਟ ਲਾਇਆ ਓਏ, ਸੇਬ 250 ਰੁਪਏ ਕਿਲੋ ਜੀ। ਸੇਬ ਕਿੰਨੇ ਕਰਨੇ ਆ ਉਹ ਬਾਈ, ਇੰਨਾ ਸਿਓ ਉਹ ਬਾਈ ਇੰਨੇ ਵਾਲੇ ਹੈ ਨੀ ਓਏ, ਉਹਨਾਂ ਦੇ ਸਿਓ ਖਾ ਕੇ ਬਾਅਦ ਚ ਉਹਨਾਂ ਟੱਟੀਆਂ ਲੱਗ ਜਾਣੀਆਂ, ਮੁੜ ਕੇ ਔਖਾ ਜੋ ਡਾਕਟਰ ਕੋਲ ਜਾਣਗੇ ਪੈਸੇ ਲੱਗਣੇ ਬਾਈ, ਖਰਚਾ ਮੇਰਾ ਬੜਾ ਹੋਊਗਾ, ਪਰ ਇਸ ਤਰ੍ਹਾਂ ਕੇਲੇ ਵਾਲੀ ਆਓ ਠੀਕ ਆ, ਠੀਕ ਆ ਕੇਲੇ ਪਾ ਦੇ, 5 ਪਾ ਦੇ ਦਿੰਦੇ ਆ। ਹੋਰ ਦੱਸੋ ਹੋਰ ਕੀ ਫੋਨ ਆਏਗਾ? ਬਸ ਉਹ ਬਹੁਤ ਬਸ ਬਸ ਠੀਕ ਆ। ਕਿਲੋ ਦਾ ਬਾਈ ਚਾਰ ਹੀ ਚੜੇ ਆ, ਚਾਰ ਚੜੇ ਹਾਂਜੀ, ਫਿਰ ਸਵਾ ਕਿਲੋ ਕਰਦੇ, ਸਵਾ ਕਿਲੋ ਦਾ 5 ਹੋ ਗਏ ਬਸ, ਹਾਂ ਸਵਾ ਕਿਲੋ ਕਰ 5 ਬਹੁਤ ਠੀਕ ਆ ਬਾਈ। ਹੁਣ ਤਿਆਰੀ ਕਰਨੀ, ਸਮਾਨ ਸਮੂਨ ਮੰਗਾਉਣਾ, ਆਉਣ ਵਾਲਾ ਪਰਾਉਣਾ ਤਾਂ ਨੀ। ਕਮਲ ਆਮਨਾ ਕੋਈ ਨੀ ਸੁਣਦੀ ਹੈਗੀ, ਕੀ ਕਰ ਪਤਾ ਨੀ ਕਾਹ ਚ ਕੁੱਬੀਆਂ ਬੈਠੀਆਂ ਨੇ, ਕੀ ਹੈ ਬੋਲ ਮਾਰੀ ਨੀ ਬੇਬੇ, ਬੋਲੇ ਭਾਈ ਆਉਂਦੀ ਸੀ ਉਧਰ ਮੈਂ ਬੈਗ ਚ, ਤਿਆਰੀ ਕਰ ਲਈ ਕਰ ਲਈ ਨਾ, 3 ਕਿਲੋ ਸੋ ਝੁੱਡੂ ਜੈ ਨੂੰ ਬੁਲਾਉਣ ਦੀ, ਮੈਂ ਤਾਂ ਹੋਰ ਨਾ ਕਿਤੇ ਮੈਂ ਕੁਛ ਭਾ ਲਈ ਬਿਆਹੀ ਵਰੀ, ਫਿਰ ਆਕੜੇਗੀ ਹਿਸਾਬ ਨਾਲ ਬੋਲੇਗਾ ਤੈਨੂੰ ਪਤਾ ਉਹਦਾ, ਉਹ ਰੋਟੀ ਰਾਟੀ ਨੀ ਖਾਂਦਾ ਦਾਲਾਂ ਦੂਲਾਂ ਨਾਲ, ਉਹ ਤਾਂ ਦੂਜੀ ਸਬਜ਼ੀ ਭਾਲਦਾ, ਆਂਡਾ ਮੀਟ ਤੇ ਸ਼ਰਾਬ, ਉਹ ਆਪਣੇ ਘਰੇ ਵੜਦੀ ਨੀ ਹੈਗੀ। ਪੁੱਤ ਉਹ ਤਾਂ ਮੈਨੂੰ ਪਤਾ ਸਾਰਾ ਕੁਛ, ਜਿਹੜਾ ਕੁਛ ਉਹ ਖਾਂਦਾ ਉੱਥੇ ਖਾਂਦਾ, ਉਹਨੂੰ ਆਦਤ ਪਈ ਹੈਗੀ, ਤਾਂ ਹੀ ਉਰੇ ਮੰਗਦਾ ਆ ਕੇ, ਕਿ ਉੱਥੇ ਤੂੰ ਬਣਾਉਂਦੀ ਨੀ ਹੈਗੀ, ਉੱਥੇ ਉੱਥੇ ਨੀ ਮੰਗਦਾ ਉਹ, ਉਰੇ ਆ ਕੇ ਮਾਰਦਾ ਫੁਕਰੀਆਂ, ਤੁਸੀਂ ਹਰ ਇੱਕ ਉਹਦੀ ਡਿਮਾਂਡ ਪੂਰੀ ਕਰਦੇ ਰਹਿੰਦੇ ਹੋ, ਉੱਥੇ ਮੰਗ ਕਦੇ ਦੇਖੇ, ਉੱਥੇ ਤਾਂ ਮੇਰੀ ਸੱਸ ਗਲ ਪੈ ਜਾਂਦੀ ਹੈਗੀ। ਮੇਰੀ ਗੱਲ ਸੁਣ, ਚੱਲ ਉੱਥੇ ਤਾਂ ਬਣਾਉਂਦਾ ਖਾਂਦਾ ਹੈ, ਚੱਲ ਮੈਨੂੰ ਪਤਾ ਹੈ, ਤੂੰ ਐਂ ਕਰ ਗੱਗੂ ਨੂੰ ਆਵਾਜ਼ ਮਾਰ, ਸਮਾਨ ਤਾਂ ਮੰਗਾਰੀਏ ਚਾਹ ਨਾ ਖਾਣ ਪੀਣ ਨੂੰ, ਉੱਥੇ ਹੱਥ ਨੀ ਖਾਂਦਾ ਬਈ, ਉਰੇ ਆ ਕੇ ਫੁਕਰੀ ਚਲਾਉਂਦਾ, ਉਹ ਤੁਹਾਡੇ ਕੋਲੇ ਵੀ ਮੇਰੀ ਸੱਸ ਮੰਗਾ ਕੇ ਦੇ ਦੂਗੀ, ਤੂੰ ਤਾਂ ਆਪ ਬੇਬੇ ਫੇਰ ਤਾਂ ਇਹਨੀ ਆਵਾਜ਼ ਆ ਜਾਣੀ ਆ, ਜਮਾਈ ਆਇਆ ਲਿਆ ਦੋ ਚਾਹ ਪਾਣੀ ਦਾ ਹੁੰਦਾ, ਉਹੀ ਨੀ ਸਿਰ ਤੇ ਚਾੜਿਆ ਕਰਦੇ, ਨੀ ਪ੍ਰਾਹੁਣੇ ਤਾਂ ਆਈ ਕਰਦੇ ਹੁੰਦੇ ਨੇ, ਮਾਰੀ ਜਾਂਦੀ, ਤੂੰ ਗੱਗੂ ਨੂੰ ਆਵਾਜ਼ ਮਾਰ, ਲੈ ਚਾਹ ਬਣਾ ਕੇ ਦੇ ਦਾਂਗੇ, ਪਾਣੀ ਦੇ ਦਾਂਗੇ, ਬਰਫ਼ ਪਾਈ ਪੀਏ ਟੈਂਪਰ ਚ, ਮੈਂ
मेरी गल तेन सुनती नहीं बेबे क्यों दो 250 रुपया खर्चा कर दी तू मेनू दे दी जमाई है तेरा तेना बेबे सरिया पे तेरा तेना 250 रुपया रड़कदा है लवा दे गगू बे सुनता है तू मेनु जान दे भी जोड़ा की सहया बसरुए ओ बसरुए डब्बू बिरे हाँ पड़े आया हाँ पड़े कि मैं जोरे नु याद कीता अस तो गग्गू नु याद कीता है गग्गू नु भेज दे जोरे का सिक्के कराने ओ पड़े मैं जोरा ते मैं गग्गू हाँ दस की कम है तू गग्गू है हाँ बेबे मैं गग्गू ही हाँ सिर नु ठीक रहा है तेरे ने मेरे को रे पाया सत्य मन में टप्पा मरी ना माँ मरी ना ए जोरा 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 है जोरा का तो बन गया भाई गग्गू नु बुलाया तू जा गग्गू ही पर मैं जोर वाली फीलिंग लगती है माँ देख तेरे पुत दे सर आहा दुनिया देख के हंस दिया हंस दी लोग ठोले मारा कन के टए जने रोटियां मेरी गल सुन इधर मुंह कर ला परे होगी आकर बड़ी है देखने घर ता ए भी तेरा है ठीक है पर जाना तो पौगा जो आ गया घरे प्रौना खाली मोड़ देंगे उच्चा बुला लोग भी सुन दे तैयारी कर ला ते दाल पानी तेरी भरजाई नहीं पाए तैयारी कर लू ठीक है आए कि मैं वो तो रह के जाना हूं तेन नहीं पता दो चार दिन तो पक्का ही है चप्पल मारनी चाहिए बोलन की भी अकल नहीं है बेशर्मा मुंडिया टंग कोई मिठा करा लिया भुजिया पा दे कैन जा पूरा किन्ने हो गए 160 रुपए खाते च लिख लिया अपने जोरे नु जवाब दे के मरना कर समान मंगाया जी जरा समान समान तो छा की मरी सर
ਕੀ ਚੱਜ ਬਗਾਰ ਹੈਗਾ ਕੀ ਕਹੂਗਾ ਪ੍ਰਾਣਾ ਏ ਆਹਾ ਕਿਹਨੂੰ ਪੁੱਛ ਕੇ ਕਢਵਾਇਆ ਕਿੰਨੀ ਸੋਹਣੀ ਪੱਗ ਬੰਨਦਾ ਸੀ ਤੇ ਆਹ ਕੀ ਸ਼ਕਲ ਬਗੈੜੀ ਆ ਜੇ ਚਰਨੇ ਨੂੰ ਪਤਾ ਲੱਗਾ ਫੇਰ ਦੇ ਤੂੰ ਦੇਖੀ ਵੇਖ ਕਿਵੇਂ ਜਰੂਸ ਕੱਢਿਆ ਏ ਬੇ ਜਰੂਸ ਨਹੀਂ ਹੈਗਾ ਇਹ ਤਰੰਡਾ ਤਰੰਡਾ ਅੱਜ ਕੱਲ ਫੈਸ਼ਨ ਆ ਫੈਸ਼ਨ ਚੱਲਦਾ ਹੈ ਲੈਣਿੰਗ ਦੇ ਵਿੱਚ ਆ ਟ੍ਰੈਂਡ ਹੈ ਹਾਂ ਕੀ ਅੰਤ ਆਉਂਦਾ ਤੈਨੂੰ ਕੀ ਪਤਾ ਇੱਥੇ ਘਰੇ ਬੈਠੇ ਨੇ ਬਾਹਰ ਜਾ ਕੇ ਦੇਖ ਦੁਨੀਆ ਚੰਦ ਤੇ ਪਹੁੰਚ ਗਈ ਚੰਦ ਤੇ ਪਹੁੰਚ ਗਈ ਨਾਲੇ ਹੋਰ ਕੁੱਤੇ ਮਗਰ ਪੈ ਜਾ ਕਰਨਗੇ ਮੰਜੇ ਜੋਗੀ ਆ ਮੰਜੇ ਜੋਗੀ ਤੂੰ ਕੁੱਤੇ ਮਗਰ ਪਿਆ ਕਰਨਗੇ ਤੇ ਆ ਜਾਣਾ ਤੇਰੇ ਕੁੱਤੇ ਪੈਣਗੇ ਮਗਰ ਕੁੱਤੇ ਮਗਰ ਮੈਂ ਨਾ ਪਾਇਆ ਵੇ ਐ ਕਰ ਪ੍ਰਾਉਣਾ ਆਉਣ ਵਾਲਾ ਸਿਰ ਵਗਾਲ ਲਾ ਲਕੋਲਾ ਅੰਨਾ ਕੁਸਾ ਉਹਨਾ ਮਰ ਜਾ ਉਹ ਕੀ ਕਹੂਗਾ ਉਹ ਤੇ ਮੈਂ ਪੂਰਾ 100 ਰੁਪਏ ਤਾਂ ਮੈਂ 100 ਰੁਪਿਆ ਗੰਜਾ ਕਰਵਾਈਦਾ ਹਾਏ ਵੀਰ ਮੈਂ ਮਰਨਿਆ ਟੈ ਜਾਣਿਆ 100 ਰੁਪਿਆ ਮੈਨੂੰ ਦੇ ਦਿੰਦਾ ਇਹ ਜੇ ਤਾਂ ਮੈਂ ਵੀ ਕਰ ਦਿੰਦੀ ਕਰਦਾ ਵੀ ਤੂੰ ਇਹ ਕਰਦਾ ਦੇ ਇਹ ਜਾ ਗੱਲਾਂ ਮਾਰਦੇ ਕਰੇਲੇ ਵੜਦੀ ਗੱਲਾਂ ਕਿਆ ਕਰ ਦਿੰਦੀ ਮੈਂ ਤੂੰ ਵਧੀਆ ਕਰ ਦਿੰਦੀ ਕਰਦਾ ਜੀ ਵਧੀਆ ਕੰਗਾ ਧਰਤੀ ਆ ਉਹ ਤਾਂ ਉਹੀ 2-2 ਸਾਲ ਉਹਨੇ ਲਾਇਆ ਨਹੀਂ ਪਰ ਸਿੱਖਣ ਤੇ ਤੂੰ ਲੱਗ ਗਈ ਵੱਡੀ ਹਾਂ ਮੇਰੀ ਐਡੀ ਉਮਰ ਹੋ ਗਈ ਇਹਨਾਂ ਤਾਂ ਕਰ ਹੀ ਸਕਦੀ ਆ ਕਰ ਸਕਦੇ ਆ ਹੋਇਆ ਕੰਗਾ ਐ ਧਰ ਕੇ ਨਾ ਬਾਹਾਂ ਤੇ ਉੱਤੋਂ ਤੋਂ ਕੱਟ टुटे छित्र गांव थूक दे चक्की फिर हथा चो पड़ाई हथ धोली होना गुगू तो देखी जाऊगी कहो सुन तू परसों साडी गवांड च चोरी हो गई सिलेंडर लगा आया गंजा जा उत्थे मंगण वाले नूं उत्थे बिठाई बैठी है हैं तेरा भी सराय पिया उत्थे तां गग्गू अपना कौन है गग्गू अपना शकल ऐ बगैड़ी आपकी मैं ही तो लड़ी जाती मरने सचे गग्गू उमर हूं बुला ला दुबारे बुलावा उमर तैसे कोई चोर चलका बैठा गंजा कानू आप फिर मैं बहन दी जी को आपकी और मैं निगाह मैं फड़ाया तेरी कुड़ी नु फड़ाए केले मैं तू सुना मैं वधिया पुत्त खेती का कम कुम हो गया पूरा हां पूरा हो गया सी वेला हो गया हुणे हां हां वेला हो के आया ओए होर बेबे वेले हो के आना पंदा हुण कक कटते झोने जो ते पेज ही मारती सी तां मैं चल ले आई हुण हैं बहुत दिन हो गए चल वधिया चल चाह तू छे दी कहनी हुण कम नु बुला दे चाह पी के भाग जो फिर हैं हैं चल पुत्त वधिया हो गया तू आ गया चाह पानी पी के टाइम नाल भाग जा उत्तों मौसम खराब होया पे मींह दा नहीं पता कदों आ जा की कह बेबे ਮੈਂ ਕਹਿੰਦੀ ਆ ਮੀਂਹ ਆਉਣ ਵਾਲਾ ਟਾਈਮ ਨਾ ਬਗ ਜਾ ਚਾਹ ਪਾਣੀ ਪੀ ਕੇ ਹੋਰ ਕੀ ਮੈਂ ਕਹਿਣਾ ਸੀ ਨਾ ਨਾ ਬੇਬੇ ਆ ਮਹਾਂ ਦਾ ਐ ਨਸਲਾ ਬਾਦ ਹੁਣ 2-4 ਦਿਨ ਰਹਿ ਕੇ ਜਾਊਂਗਾ ਕਿ ਚਾਚੇ ਤਾਏ ਕੇ ਸਾਰੇ ਇਤਰਾਜ਼ ਕਰਦੇ ਸੀ ਕਿ ਤੂੰ ਆਉਂਦਾ ਨਹੀਂ ਹੈ ਤਾਰ ਕੇ ਮੈਂ ਹੁਣ ਛੁੱਟੀ ਲੈ ਕੇ ਆ 4-5 ਦਿਨਾਂ ਦੀ 4-5 ਦਿਨਾਂ ਦੀ ਹਾਂ ਬੇ 4-5 ਦਿਨ ਕਿੰਨੇ ਹੈ ਥੋੜੇ ਦਿਨ ਚਾਰ ਆਉਂ ਨੰਗੇ ਦੇ ਜਗਾ ਗੱਲਾਂ ਗੱਲਾਂ ਚ ਆਪਾਂ ਦੇ ਲਾ 2 ਰਾਤ ਤੋਂ ਹੀ ਨਿਕਾਲਾਂਗੇ ਗੱਲਾਂ ਗੱਲਾਂ ਚ ਆਪਾਂ ਹਾਂ ਉਹ ਤਾਂ ਠੀਕ ਹੈ ਚੋਰ ਚ ਪੱਕੇ ਦਾ ਟਾਈਮ ਹੈ ਪਤਾ ਮਗਰੋਂ ਦੇ ਘਰੇ ਵੜ ਕੇ ਫੇਰ ਕੁਝ ਨਹੀਂ ਛੱਡਣਾ ਹੈਗਾ ਬੇਬੇ ਬਾਪੂ पिछली बार मैं बेइज्जती फुल कीती सी ना ओ बेइज्जती दा नतीजा दे ही आ ना ठंडा ठंडा जे अपना पी ला मैं ए भी फड़ लूं ਨਾ ਪਤਾ ਤੂੰ ਕੀਤਾ ਨਹੀਂ ਹੁੰਦਾ ਹੋਰ ਕਿ ਨਾ ਕਰੀ ਮਾਰਾ ਮਟਾ ਗਰਮ ਲਿਆਉਂਦੀ ਠੰਡਾ ਇੰਨਾ ਲਿਆਂਦਾ ਹੈ ਹਾਏ ਵੇ ਪਿਛਲੀ ਵਾਰ ਗਰਮ ਦਿੱਤਾ ਸੀ ਲਿਆ ਕੇ ਹੰਦਾ ਤੇਰੇ ਪੀਕਣ ਦਾ ਗਰਮ ਠੰਡਾ ਮੱਥੇ ਮਾਰ ਬੇਗ ਦੀ ਠੰਡਾ ਦੇਤਾ ਤਾਂ ਤੜਕੀ ਨਾ ਲੈ ਭਰਾ ਦੇ ਲੱਛਣ ਹੈ ਨਹੀਂ ਪੀਣਾ ਘਰ ਦੇ ਨਹੀਂ ਆ ਤੇ ਪੀ ਲੂੰਗਾ ਪੀਊਗਾ ਬਾਹਰੋਂ ਆਇਆ ਪੁੱਤ ਕੋ ਮੈਂ ਨਹੀਂ ਕਹਿੰਦਾ ਮੌਸਮ ਹੀ ਦੇਖ ਲਿਆ ਕਰੋ ਜਿਆਦਾ ਠੰਡਾ ਨਹੀਂ ਕਈ ਚੱਲ ਪੀ ਲੈ ਪੁੱਤ ਆ ਬੇਬੇ ਨਹੀਂ ਕੱਢੀ ਜਮਾਈ ਆਊਗਾ ਲੈ ਫਿਰ ਹੋਰ ਹੁਣ ਐਦੂ ਵੱਡੀ ਸਕੀ ਹੋਰ ਦੱਸ ਕਿਹੜੀ ਹੁੰਦੀ ਆ ਇਹੀ ਹੁੰਦੇ ਨੇਗੇ ਤੇ ਨਾਲੇ ਸੱਚ ਹੁਣ ਮੈਂ ਤਾਂ ਬੈਗ ਤਿਆਰੀ ਕਰੀ ਬੈਠੀ ਆ ਭਾਬੀ ਨੂੰ ਕਹਿੰਦੇ ਚਾਹ ਬਣਾ ਦੂ ਓਹੋ ਸੱਚ ਚਾਹ ਤਾਂ ਮੈਂ ਭਾਬੀ ਨੂੰ ਬਾਅਦ ਚ ਕਹਿ ਕੇ ਆਉਂਗੀ ਨਾ
ਇੰਨੀ ਕੇਲਿਆਂ ਦਾ ਕੀ ਕਰਨਾ ਸੀਗਾ ਪੁੱਤ ਰਿਸ਼ਤੇਦਾਰ ਪ੍ਰਾਹੁਣੇ ਤਰਾਉਣੇ ਲਿਆਉਂਦੇ ਹੁੰਦੇ ਨੇ 100 ਕੇਲੇ ਫੇਰ ਕੀ ਹੋ ਗਿਆ ਤੈਨੂੰ ਪਤਾ ਬੇਬੇ ਕਿੰਨੇ ਕੇਲੇ ਲੈ ਕੇ ਆਇਆ ਕਿੰਨੇ ਲੈ ਪੂਰੇ 5 ਹਾਂ ਬੇਬੇ ਹਾਂ ਪੂਰੇ 5 ਲੈ ਪੂਰੇ 1.5 ਕਿਲੋ ਚੜੇ 1.5 ਕਿਲੋ ਹਾਂ ਐਵੇਂ ਦੇ ਤਕੜੀ ਜੀ ਐ ਹੋ ਗਈ 5 ਕਿਲੇ ਲੈਣਾ ਮੈਂ ਫਿਰ ਮੈਂ ਸੋਚਿਆ ਮੈਂ 1.5 ਕਿਲੋ ਤਾਂ ਬਹੁਤ ਹੋਣਗੇ ਜੇ ਮੈਂ ਜ਼ਿਆਦਾ ਲੈ ਲੇ ਫਿਰ ਮੈਂ ਸੋਡੇ ਬਾਰੇ ਸੋਚਿਆ ਮੈਂ ਗੱਲ ਸੁਣਾ ਮੈਂ ਇਹ ਵੱਧ ਲੈ ਲੇ ਕੇਲੇ ਫਿਰ ਵੱਧ ਖਾ ਜਾਣਗੇ ਮੁੜ ਕੇ ਕਬਜ਼ੀ ਹੋ ਜੂ ਫਿਰ ਤੈਨੂੰ ਪਤਾ ਡਾਕਟਰਾਂ ਕੋਲ ਜਾਣਾ ਪਊ ਡਾਕਟਰਾਂ ਕੋਲ ਜਾਓਗੇ ਫਿਰ ਪੈਸੇ ਲੱਗਣਗੇ ਮੈਂ ਸੋਡੇ ਪੈਸਿਆਂ ਦੀ ਬਚਤ ਕੀਤੀ ਹੈ ਦੇ ਲੈ ਤੂੰ ਤਾਂ ਨਾ ਲਿਆਦਾ 5 ਕਿਲੇ ਦਾ ਕੀ ਸਣ ਕਰਾਉਣ ਲੱਗਿਆ ਸੀ ਸਾਡੇ ਤਾਂ ਜਵਾਕ ਵੀ ਨਹੀਂ ਕਰਨੇ ਉਹ ਗੱਲ ਸੋਣਾ 5 ਕਿਲੇ ਨਾ ਕਹਿਣਾ ਕਿਲੋ ਦੇਖ ਅੱਜ ਕੱਲ ਕਿਲੋ ਚ ਮਿਲਦਾ ਪੂਰੇ 1.5 ਕਿਲੋ ਲੈ ਮੂੰਹ ਭਰਦਾ 1.5 ਕਿਲੋ ਦੇ ਮੈਂ ਮਰ ਜਾ ਬੇ ਤੂੰ 1.5 ਕਿਲੋ ਕਹਿਣਾ ਬੇਬੇ ਇੰਨੇ ਨੇ ਤਾਂ ਕੇਲੀਆਂ ਹੀ ਨਹੀਂ 5 ਹੀ ਨੇ ਉਹ ਤਾਂ ਮੈਂ ਫ੍ਰਿਜ ਚ ਰੱਖਿਆ ਉਹ ਤੋਲ ਚ ਇੰਨੇ ਕੀ ਚੜਦੇ ਹੁੰਦੇ ਨੇ ਤੂੰ ਤਾਂ ਆਪ ਬੇਬੇ ਇਹਦੇ ਮਗਰ ਲੱਗ ਜਾਣੀ ਆ ਬੇਬੇ ਇਹ ਵਾਰੀ ਕਿਹਾ ਇਹਨੇ ਛੁੱਟੂ ਜੀ ਨੂੰ ਨਾ ਬੁਲਾਇਆ ਕਰ ਚੱਲ ਛੁੱਟ ਕਰਕੇ ਇਹਨੂੰ ਪਿਆ ਕੇ ਤੋਰ ਹਾਂ ਮੈਂ ਨਹੀਂ ਰੁਕਦੀ ਇਹਨੂੰ ਇੱਥੇ ਲੈ ਆ ਨਹੀਂ ਬੋਲਦੇ ਹੁੰਦੇ ਪੁੱਤ ਨਾਲੇ ਕਹਿੰਦੀ ਐ ਨਹੀਂ ਬੋਲਦੇ ਹੋਰ ਤੂੰ ਆਪ ਦੇਖ ਲੈ ਆਪਣੇ ਨਹੀਂ ਮੀਟ ਸਾਬ ਵੜਦਾ ਜਿਹਦੇ ਪ੍ਰਾਹੁਣੇ ਤੋਂ ਆ ਜਾਂਦੇ ਨੇ ਅੱਲਾ ਅੱਲਾ ਕੋਈ ਅਜਾ ਦਾ ਖਰਚਾ ਰਹਿ ਮੀਟ ਸਾਬ ਤੁਸੀਂ ਬਾਲੇ ਸਿਆਣੇ ਹੋ ਬੇਬੇ ਤੂੰ ਮੇਰੇ ਜਮਾ ਦਿਲ ਦੀ ਗੱਲ ਕਰ ਹੋਰ ਆ ਗੱਲ ਐ ਕਰ ਲਈ ਬੇਬੇ ਤੇ ਗੱਲ ਆਇਆ ਤੁਸੀਂ ਲੱਪੇ ਨਹੀਂ ਲਿਆਂਦਾ ਪਰ ਮੀਟ ਅੱਜ ਤੇ ਮੈਂ ਖਾਂਦਾ ਨਹੀਂ ਮੈਂ 6 ਵਜੇ ਖਾਊਂਗਾ ਉਹ ਬੋਦ ਨੂੰ ਬਣਾ ਨੂੰ ਲੋ ਵਧਿਆ ਐ ਕਰੋ ਗੈਸ ਗੂਸ ਤੇ ਨਾ ਬਣਾਇਓ ਚੁੱਲ੍ਹੇ ਦੇ ਬਣਾਇਓ ਖੁੱਲੇ ਹਾਂ ਉਹ ਗਲੇ ਜਰੂਜ ਵਧਿਆ ਜਾਂਦਾ ਕੋਈ ਨਹੀਂ ਕਿਵੇਂ ਜੀਵ ਮੋਤਦੀ ਆ ਰੋਜ਼ ਹੀ ਬੁਲਾਈ ਜਾ ਤੇ ਡਿੱਗ ਜਾਏਗਾ ਤੇ ਤੇਰੀ ਮਾਂ ਕਹੇ ਦੂਗੀ ਉੱਥੇ ਉਹਨਾਂ ਨੇ ਕੁੱਟਿਆ ਠੀਕ ਹੋ ਗਿਆ ਬਹਿ ਜਾ ਇੱਥੇ ਠੀਕ ਹੋ ਕੇ ਨਾ ਮੇਰੇ ਭਾਈ ਦਾ ਗੱਲ ਪੈ ਆਪਾਂ ਕਿਹੜਾ ਰੋਜ਼ ਬਣਾਉਣੇ ਸ਼ੌਂਕ ਨਾਲ ਬਣਾ ਦੂਗੀ ਕਮਲ ਨੂੰ ਕਹਿ ਦੂੰਗੀ ਠੀਕ ਹੈ ਕੀ ਬਣਾ ਦੂਗੀ ਕੋਈ ਨਹੀਂ ਬੇਬੇ ਉਹ ਨਹੀਂ ਹੱਥ ਉਤਰਾਉਂਦੀ ਤੈਨੂੰ ਪਤਾ ਉਹ ਤਾਂ ਨਾਲ ਦੀ ਨਾ ਬਿਮਾਰ ਹੋ ਜਾਂਦੀ ਆ ਆਪਣੇ ਤਾਂ ਦਿਲ ਹੀ ਨਹੀਂ ਅੰਦਰ ਹੁੰਦਾ ਤੂੰ ਬਣਾ ਦੀ ਚੱਲ ਕੋਈ ਬੇਬੇ ਮੈਂ ਗੱਲ ਸੁਣਾ ਓ ਯਾਰ ਮੈਂ ਕਦੋਂ ਕਿਹੜਾ ਹੱਥ ਲਾਵੇ ਕਰਛੀ ਲਾਵੇ ਲੋੜ ਨਹੀਂ ਯਾਰ ਬੇਬੇ ਮਰ ਜਾ ਬੇ ਮਸਾਲਾ ਤਾਂ ਪਾਉਗੀ ਕਰਛੀ ਵੀ ਤਾਂ ਹੱਥ ਨਹੀਂ ਲੱਗੂਗੀ ਪਹਿਲਾਂ ਚਮਚਾ ਲੈ ਲੈ ਚਮਚੇ ਨਾਲ ਡੱਬੇ ਚਮਚਾ ਦੇ ਹੱਥ ਮੈਂ ਕਹਿੰਦੇ ਨਹੀਂ ਹੱਥ ਲਾਓ ਚਮਚਾ ਕੱਢੋ ਤੇ ਚਮਚੇ ਨਾਲ ਪਾਸ ਮਾਰ ਭਾਈ ਗੱਲ ਸੁਣ ਲੈ ਪਹਿਲਾਂ 100 ਦੇ ਇੱਕ ਮਕਾਉਣੇ ਮੇਰੀ ਭਰਜਾਈ ਦਾ ਦੇਖ ਬਣਾਉਂਦੀ ਨਾ ਮੇਰਾ ਭਰਾ ਲੈ ਸਰਾਬ ਜਿਹਨੇ ਪੀਣੀ ਹੈ ਨਾ ਠੇਕੇ ਤੇ ਜਾਓ ਤੇ ਜਿਹਨੇ ਖਾਣਾ ਮਿੱਠ ਚੁੱਲ੍ਹੇ ਮੋਦੇ ਵਿੱਚ ਤੂੰ ਚੱਲ ਯਾਰ ਮੈਂ ਆਪੀ ਕਰ ਲੂ ਮਾਂ ਨਾਲ ਗੱਲ ਤੂੰ ਤਿਆਰ ਹੋ ਹਾਂ ਮੈਂ ਤਾਂ ਤਿਆਰ ਹੀ ਆ ਹਾਂ ਚਾਹ ਪਿਆ ਕੇ ਤੂੰ ਘਰ ਬਸ ਤੂੰ ਪਾਈ ਬੈਠੀ ਆ ਪਾਈ ਰੱਖੀਆਂ ਮੈਂ ਤਾਂ ਇਹ ਤਾਂ ਹੁਣੇ ਜਾਊਗੀ ਚਲ ਠੀਕ ਆ ਇਹ ਤਿਆਰ ਹੋਣ ਚ 5 ਦਿਨ ਲਾਉਂਦੀ ਆ ਹੁਣ ਸ਼ੁਰੂ ਹੋ ਗਈ ਤਿਆਰ ਹੋਣ ਤੇ ਫਿਰ 5 ਦਿਨਾਂ ਬਾਅਦ ਤਿਆਰ ਹੋ ਜੂ ਪੂਰੀ ਉਦੋਂ ਵਗ ਜੂਗਾ ਮੈਂ ਠੀਕ ਆ 5 ਦਿਨਾਂ ਬਾਅਦ ਨਹੀਂ 5 ਮਿੰਟਾਂ ਚ ਤਿਆਰ ਹੋ ਗਈ ਐ ਸਮਝ ਲੀੜਾ ਕੱਪੜੇ ਦਾ ਸਵੇਰੀ ਪਾ ਕੇ ਰੱਖਤਾ ਸੀ ਝੁੱਡੂਗਾ ਬੇਬੇ ਕਹਿ ਦਿੰਦੀ ਆ ਮੈਂ ਕਹਿੰਦੀ ਆ ਨਾ ਬੋਲਾ ਬੇਬੇ ਹੰਪ ਤਾਂ ਮੈਂ ਤਾਂ ਗੁੱਸੇ ਹੋ ਗਿਆ ਮੈਂ 10 ਦਿਨ ਨਹੀਂ ਜਾਂਦਾ ਮੈਨੂੰ ਝੁੱਡੂ ਕਿਹਾ ਤੇ ਕਿਹਾ ਕਿਉਂ ਇਹਨੇ ਬਸ ਮੈਂ ਹੁਣ ਚਲਤੇ ਪਰ ਹੋਰ ਕੀ ਤੈਨੂੰ ਮੈਂ ਸਮਝਾਈ ਇਹਨੇ ਨਹੀਂ ਮੰਨਦੀ ਗੱਲ ਤੂੰ ਗੱਲ ਸੁਣ ਮੇਰੀ ਐ ਕਿ ਤੂੰ ਗੱਲ ਨਹੀਂ ਮੰਨਦੀ ਆਪ ਮੈਨੂੰ ਇਹ 100-100 ਕੁਛ ਕਹਿ ਰਿਹਾ ਜੇ ਮੈਂ ਹੁਣ ਕਹਤਾ ਫੇਰ ਕੀ ਹੋਵੇ ਹੁਣ ਇਹ ਗੋਲੀ ਵੱਜੀ ਇਹਦੇ ਤੂੰ ਇੱਥੇ ਬਿੰਕਾ ਆ ਉਹ ਲੱਕ ਰਿਹਾ ਇੱਥੇ ਇਹਦੇ ਸਹੁਰੇ ਆ ਇੱਥੇ ਨਹੀਂ ਚੱਲਦਾ ਹਾਂ ਬੇਬੇ ਸਮਝਦਾਰ ਹੈ ਪਤਾ ਨਹੀਂ ਯਾਰ ਤਕੜਾ ਭਾਈ ਹਾਂ ਤਕੜੇ ਪੈਣੇ ਪਰ ਬੇਬੇ ਕੋਈ ਗੱਲ ਨਹੀਂ ਹਾਂ ਆ ਗਈ ਮੇਰੀ ਭੈਣ ਕੋਈ ਗੱਲ ਨਹੀਂ ਮੇਰੇ ਪੁੱਤਨੇ ਤਾਂ ਮੀਂਹ ਪਵਾਤਾ ਦੇਖ ਲੈ ਮੀਂਹ ਜਾ ਆ ਜਾ ਮਤ ਦਿਲ ਆਪਣੇ ਮੇਰੀ ਸੁਣ ਲਈ ਆ ਸੁਣ ਲਈ ਨਾ ਖਾਣ ਪੀਣ ਵਾਲਾ ਦਿਨ ਬਣਾ ਦਾ ਰੱਬ ਨੇ ਦੇਖ ਰੱਬ ਵੀ ਖੁਸ਼ ਹੈ ਬੇਬੇ ਤੂੰ ਹੁਣ ਸਾਹ ਦੇ ਦਾਦੀ ਆ ਗਈ ਆਏ ਕਰ ਜਾ ਪੁੱਤ ਮੇਰੀ ਗੱਲ ਸੁਣ ਨਾਲ ਤਾਂ ਇਹ ਖੁਸ਼ ਨਾਲੇ ਆਪਾਂ ਸਾਰੇ ਵੀ ਖੀਰ ਪੂੜੇ ਬਣਾ ਲੈਣੇ ਰੱਬ ਦਿਨ ਤਾਂ ਆਏ ਜਾ ਲਾਤਾ ਰੱਬ ਮਟਰ ਪਨੀਰ ਬਣਾ ਲੈਣੇ ਹੈ ਹੈ ਉਹ ਨਹੀਂ ਬੇਬੇ ਇਹ ਖਾਣ ਵਾਲੀ ਚੀਜ਼ਾਂ ਇਹ ਜੇ ਨਹੀਂ ਖਾਈਦੇ ਉਹ ਵੀਰਵਾਰ ਹੈ ਨਾ ਇਹ ਟੜ ਜੂਗਾ ਆਪਾਂ ਇਹ ਕਰਦੇ ਆ ਕੜੀ ਚੌਲ ਕਰ ਲੈਣੇ ਆ ਹੋਰ ਉਹ ਤਾਂ ਵਧੀਆ ਉਹ ਮੇਰੇ ਸਾਲਿਆਂ ਦੀ ਉਹੀ ਭਈਆਂ ਨਾਲ ਖੜਾ ਪਿਆ ਟਿੱਕੇ ਲੈ ਸਰਦਾਰ ਬੰਦਾ ਬੇਬੇ ਸਮਝਾਇਆ ਕਰੇ ਵਿੱਚ ਛੋਟੀ ਬੇਇੱਜ਼ਤੀ ਕਰਾਈ ਮੈਂ ਤਾਂ ਕਹਿੰਦੀ ਖੀਰ ਪੂੜੇ ਬਣਾ ਲੈਣੇ ਅੱਜ ਚੜਾਈ ਤੇ ਛੋਡੀ ਮੈਂ ਸੋਭਾ ਉਹ ਦੇਖ ਤੁਸੀਂ ਮੈਨੂੰ ਖਵਾਉਂ ਪਿਆਉਂਗੇ ਠੀਕ ਹੈ ਮੈਂ ਛੋਡੀ ਪਿੰਡ ਜਾ ਕੇ ਸੋਭਾ ਕਰੂੰਗਾ ਸੋਭਾ ਕੇ ਮੇਰੇ ਸਹੁਰੇ ਜਾਨਾ ਮੇਰੇ ਖਾਣ ਪੀਣ ਨੂੰ ਲੈ ਕੇ ਦਿੱਤੇ ਛੋਟੀ ਸੋਭਾ ਹੋਊਗੀ ਜੇ ਮੈਨੂੰ ਖਵਾਤੀ ਮੂੰਗੀ ਦਾ ਅਚਾਰ ਫਿਰ ਮੈਂ ਕੋ ਮੇਰੇ ਸਾਲੇ ਨੰਗ ਹੈ
मेरे सारे नंकने गे सारे कुछ नहीं खवाद चाह ना बिस्कुट भी डर के मैं आप सुनिया सारे चाचे नु कहिंदा सी इहे हां है भाई राज तिलक तुलक गया तिलक गया डिग पूंगा डिगू सट बजूगी सट बजू ते डाक्टर को जाना पऊ डाक्टर पैसे मंगूगा पैसे कितने लगन गे सोडे चल कोई ना मी सीधा लिया करे मच दे चाचे केले कुले खा लो ठीक है ना गल सुन कटी गल सुना ना कमल ओही गल सच्ची होगी ना मेरी ये चार पांच दिन आके हलदा नहीं ते मेरा दिमाग खा लैंदा गल ओही होगी हुण हुण दस बेबे ओ ते तेरी गल ठीक है हुण मैं की करा अमन मेनू आए दस ए सच्चो पंड दा सानू ओथे भाभी जिवे पिछली बार कल चाह ना पूजा रखदा सी ना जाके ओमे च की दसदा जे सेवा वधिया कर दांगे ता वधिया कह दू जे घटिया हो ता घटिया ही दसूगा देख अमन फिर तो हुण करने पूरे खान पीन दा इंतजाम सारा कुछ चल कोई ना पहला मैं कर दी तू बत्ती कर दनी है बाबा दी स्नेहा स्नेहा भी अज वीरवार है उस तो बाद मेरा लासन गंडा सारा छिल दियांगी आओ बना भाई उधर मीं देख के मौसम खराब होया पै रोटी पानी तो करो जा कर दियां बेबे आ वीरवार नु गया बेबे और दिन दिन दा भी विचार नहीं मैंने तो आप ए बहम जावा पे वीरवार अपन कदे बनाया नहीं थे आप पता नहीं तू बिन चुल्ले ते चाड़ दे और चल कोई नहीं चल जे मैं चल मैं करवा दनी भाभी ना है ना माफी मांग लांगे बापे तो और की है फिर चल देखने बेबे तो हूं जे मैं तन चंगा लगू कर ले चल तू बनवा देना कम करा भाई ओही तो गल है ओही तड़के दी लग रही है की करे ओही हाय पता नहीं हले किन्ना कहोर टाइम लगूगा मैं तो अज धरे भी पहली बारी है मैं कड़ा रोज ही मीट बनानी है इत्थे अपने परौना खांदा गा ओदी तो सेवा करनी पैनी है फिर लिया केड़ी सेवा तेन मैं कह के गया जी फंडा मंगा दी कुछ मर्जी मंगा दी जेड़ी चीज मर्जी मंगा दी ना ओनू पता अपना पहला किन्ना नुकसान होया पशुओं का खानू मेरे कड़ा रंग नहीं मैं भी खा सकता आप तो कद नहीं खाते अपने घर नुकसान हो जाता अपने नहीं अपने सौ हो जाता तू तेन ये गल का पता ही आ फिर मैं हूं की करा जी पुराने पुराने से सेवा करनी पैंती है नहीं फिर भंडूगा अपा वो केड़ा भंडू एदो तो बंदा भांडी लावे आ की गल बनी अपना तो काम तो मेरे का नहीं काम गल साफ चाहिए कोई गल नहीं फिर मीट तो अज खा लूगा पर आखिरी बार अज तो बाद ना ही तो मीट खावे अपा तो ना ही किसी तो हो तू मैं गल याद रखी क्यों तमाशा देखी पर मीट नहीं अज तो बाद खांदा नक्स नहीं पवा दूंगा मेरी गल तू याद रखी चल कोई गल नहीं क्या तू इन बना के दे मैं कर दा की नहीं कर कोई गल नहीं है
बेबे माड़ी मोटी शर्म कर रहा है क्यों की हो गया है सेवा फर्क है कोई सेवा फर्क नहीं ला रिश्तेदार आंदे पहला हां चादर बचाउंदे सी हां चादर चुत्र बचा लिया करो वो भी सुन ला पुत गल कल ना सारियां चादरां ननद भरजाई ने लाके मशीन च सारियां धोतियां ते होणा मीं पई जांदा सुक्कियां नहीं की करिए हुंदा सु शर्म तां मैनू भी आउंदी है मंजे ते बिठा ले तैनू चादर भी नहीं की गदैला भी चल बेबे तेरे करके तैनू माफ कर देना चल कोई नहीं पुत हां बेबे गल हां कमल करे ना करे अमन करे ना करे पिका नहीं बाबा उतरा होर बाला उतरा मी ता पुता ए दस हूं तू कम की कर दा ਹੋਰ ਬਈ ਇੱਥੇ ਬਾਹਰ ਤਾਂ ਮੀਂਹ ਆਉਣ ਲੱਗ ਗਿਆ ਭਿੱਜ ਕੇ ਤਾਂ ਬਿਮਾਰ ਹੀ ਹੋਣਾ ਫਾਇਦਾ ਕੀ ਲੈ ਲੈ ਬੇਬੇ ਤੂੰ ਕੱਪ ਬਾਰੇ ਸੁਣਦੀ ਆ ਹਾਂ ਦੱਸ ਕੀ ਕੰਮ ਕਰਦਾ ਕੰਮ ਬੇਬੇ ਕਮਾਸ਼ ਕੋਈ ਛੱਡੀਦਾ ਹੀ ਨਹੀਂ ਅੱਛਾ ਹਾਂ ਕੰਮ ਜਿਹੜਾ ਆ ਜਾ ਉਹੀ ਕਰ ਲਈਦਾ ਲੈ ਪਰਸੋਂ ਦੀ ਗੱਲ ਦੱਸ ਦਿੰਦਾ ਮੈਂ ਹਾਂ ਪਰਸੋਂ ਮੱਝ ਦਾ ਸੌਦਾ ਕਰੀ ਜਾਣਾ ਅੱਛਾ ਹੈ ਤੇ ਸੌਦਾ ਨਾ ਹੋਵੇ ਉਹਨਾਂ ਤੋਂ ਅੱਛਾ ਹਾਂ ਬਈ ਕਿਹੜਾ ਸੌਦਾ ਹਾਰ ਗਿਆ ਲੱਖ ਸਾਰੇ 500 ਰੁਪਏ ਪਿੱਛੇ ਹਾਰ ਗਿਆ ਕੰਮ ਉਹ ਕਹਿੰਦਾ 500 ਮੈਂ ਘਟਾਉਣਾ ਨਹੀਂ ਤੇ ਉਹ ਕਹਿੰਦਾ ਮੈਂ ਵਧਾਉਣਾ ਨਹੀਂ ਫੇਰ ਠੀਕ ਆ ਮੈਂ ਉਹਨੂੰ ਆਖਿਆ 2500 ਰੁਪਏ ਲਾਉਂਗਾ ਉਹਨਾਂ ਤੋਂ ਸੌਦਾ ਮੈਂ ਕਰਾ ਦਿੰਦਾ ਅੱਛਾ ਠੀਕ ਆ ਫੇਰ ਕੀ 500 ਰੁਪਇਆ ਉਹ ਵਧਾਉਂਦਾ ਨਹੀਂ ਸੀ ਆਪਦੇ ਕੋਲੋਂ ਦਿੱਤਾ ਤੇ 500 ਉਧਰੋਂ ਘਟਾਉਂਦਾ ਨਹੀਂ ਮਾਫ ਦਿੱਤਾ 1000 ਰੁਪਏ ਦਿੱਤਾ 4000 ਰੁਪਏ ਮਾਫ ਜੇ ਚ ਪਾ ਲੈ ਨਾ ਉਹ ਕੋਸ ਨਾ ਮੈਂ ਕੋਸ पर इधर आया नहीं पता 2500 ने थुक लवा लिया तेन बाबा बन के बस मैं बना लेना कुंडी ला मैं कर एक दिन फिर एक होर काम से एक दिन बोल्ट का सौदा अड़ गया अच्छा हाँ वो भी करवाया होगा हाँ करवा दिता सी बाद च फिर ओह कोल दे के खड़ा सुटना पे अच्छा वो कम वो माड़े माटे कई बार घाटे पै जाते हैं कंपनी च कम सारे करता तू ऐ पुछ घाटा क्यों पिया तू पुछ नहीं गल हाँ घाटा क्यों पिया हाँ घाटा एवं पिया ओह बोल्ट सी चोरी का ओहो टोकन की आदत वाली है टोकन चंगे तड़के चार गल सुनिया मेरी फिर हामी ना हामी भरया कर फिर की होया मैंने पुलिस ले गए फड़ के हाँ भाई तू चोरी का मोटरसाइकिल पकाना मैं तेन कौन कहना कजर कहना मैं लोगों को कजर दसदा मैं नहीं सॉरी सॉरी फिर मैं कहा दस किवें करना मैं जिवें मर्जी कर लो उवें कर लूंगा फिर की मैं 5000 रुपये देकर खड़ा चला लिया और की उधर जो पांच बनाया कि चार इधर पांच देना पै गया कोई फायदा फायदा नहीं पांच लेता सी तो पांच वापस भाग गया कई बार कंपनी का घाटा ही पै जाता चार हजार तो हो गया
किस्मत आले है तुसी किस्मत आले हां जा पराना सुनो मिल गया ओ तो मैंने पता है कि सी आंदा पता नहीं पहला 11 यार कुत्ते पे मैं बोला मैं गल्ला तो बधेरी मारदा है हां तू ना लौंगा पूरा हां पता है मैंने पता है बेबे पूछ बण बण के मीट मोड़ पता करके मैं मेरे मुस्क जी चढ़ जूगी ओ बेबे मुस्क नहीं आंदे स्मेल स्मेल खुशबू होती है खुशबू ओही तो मैं तो मसाला की रोड़ी की हां बन गया तेरे आई हां अब पूछी आंदा अच्छा इधर हो बेबे ओ मैंने सुनी आंदा तू ते जड़े पंप वाले रोड़न लग रहे थे गप्पे मैंने उधर सुनी आंदा कि भाई सारे हां अच्छा तू मेरे बेबे नु समझ रखया है बिन पति नहीं कासे दा लग देखो केड़े दलाली करके आया है वो तो काम की गल करती है पूछो जी काम की करदा पुत्त हूं तू आई गल कर कर दस वाह करदा ओए कुड़ी डोबती तू सी आपदी सियाने वर्गी तू मेरे आ कर गल सुन बेबे गल सुन ला ਇਹ ਸੋਨੇ ਵਰਗੀ ਕਹਿੰਦੇ ਆ ਨਾ ਠੀਕ ਆ ਨਾ ਇਹਨੂੰ ਵੇਚ ਪੁੱਛ ਦਿਓ 75,000 ਰੇਟ ਹੋਇਆ ਪਿਆ ਜਬਲ ਦਾ ਮੇਰਾ ਕੜਾ ਚੜਾ ਦੇ ਕਾਹਦਾ ਰੇਟ ਹੋਇਆ ਪਿਆ ਸੋਨੇ ਦਾ ਸੁਣ ਲਾ ਤੂੰ ਤਾਂ 5 ਰੁਪਏ ਵੱਟੇ ਨਾਲ ਲੈ ਕੇ ਜਾਵੇ ਆ ਦੇਖ ਲੈ ਮੇਰੀ ਕਿਸਮਤ ਸੀ ਸਾਡੇ ਬੁੜੇ ਨੇ ਰੋਲ ਕੀ ਇਹਨੂੰ ਲੈ ਜਾ ਦੱਸ ਤੇਰੀ ਭਾਬੀ ਨੇ ਬਣਾਇਆ ਬਣਾਈ ਜਾਂਦੀ ਰੋਟੀ ਪਾਣੀ ਤਿਆਰ ਕਰੀ ਜਾਂਦੀ ਹੈ ਤਰਿਆ ਪਿਆ ਕਿਹੜਾ ਮਸ਼ੀਨ ਆ ਉਹ रोटी नहीं लिया ਛੋਟੀ ਆ ਕੁੜੀ ਚ ਇਹੀ ਘਾੜ ਹੈ ਕਿ ਮੁਰੇ ਜਵਾਨ ਲੜਾਉਂਦੀ ਹੈ ਹੈ ਉਹਨੂੰ ਸਮਝਾ ਸਮਝੋ ਦਿਓ ਮੈਂ ਨਹੀਂ ਇਹ ਖੱਬਾ ਗਿੱਟਾ ਵੱਢ ਕੇ ਨਾ ਸੱਜੇ ਗੁੱਟ ਨਾਲ ਲਾ ਦੂੰਗਾ ਬੇਬੇ ਮੇਰੀ ਗੱਲ ਦੱਸੀ ਖੱਬਾ ਗਿੱਟਾ ਕਿਹੜਾ ਹੁੰਦਾ ਹੈਗਾ ਖੱਬਾ ਉੱਤੇ ਜਿੱਤੇ ਹੱਥੇ ਤੇਰੀ ਬੈਠੀ ਹੈ ਅੱਛਾ ਸੱਜਾ ਇੱਧਰ ਨਾ ਅੱਛਾ ਪਤਾ ਲੱਗ ਗਿਆ ਵਾ ਹਾਂ ਲੈ ਬੇਬੇ ਦੇ ਕਹਿੰਦੇ ਮੈਂ ਸੋਨੇ ਵਰਗੇ ਆ ਦੇਖ ਲੈ ਆਕਲ ਮੌਤ ਹੈ ਨਹੀਂ ਦਵਾਨੀ ਦੀ ਨੂੰ ਉਹ ਆਏਗੀ ਤਾਂ ਸੋਨੇ ਵਰਗੀ ਪੁੱਤ ਇਹ ਇਹਨਾਂ ਦਾ ਕਿਹੜਾ ਮੀਂਹ ਪੈਂਦੇ ਨੇ ਬਸ ਜੇ ਮੈਂ ਤੂੰ ਆਦੀ ਮਾਂ ਨੂੰ ਪਿਆਰ ਆਂਗਾ ਵੀ ਮੈਂ ਵੀ ਆਦੀ ਮਾਂ ਨੂੰ ਪਿਆਰੀ ਹਾਂ ਉਹਨੂੰ ਹੀ ਹਾਂ ਤੇਰੀ ਮਾਂ ਚੱਲ ਮੈਂ ਦੇਖਾਂ ਕਰਦਾ ਪੁੱਤ ਦੇਖਾਂ ਸਬਜੀ ਸੁਬਜੀ ਬਣੀ ਆ ਕਿ ਨਹੀਂ ਦੇਖਾਂ ਪਾਪਾ ਕੁੱਜੇ ਵਰਗਾ ਮੂੰਹ ਆ ਭੈਣ ਸੁਣ ਲਿਆ ਹਾਂ ਤੂੰ ਉੱਠਲੀਆਂ ਸੁਣੀਆਂ ਉਹ ਕੁੱਜੇ ਦੇ ਮੂੰਹ ਵਾਲੀ ਆ ਬਗ ਜਾ ਆ ਦੇਖ ਲੈ ਬੇਬੇ ਤੇਰੇ ਸਾਹਮਣੇ ਮੈਨੂੰ ਕੀ ਕਹਿੰਦਾ ਮੈਂ ਮੱਥੇ ਨੂੰ ਮਾਰੂਗਾ ਚੱਕ ਲੈ ਚੱਲ ਤੂੰ ਉੱਠ ਕਰ ਚੱਲ ਚੌਂਕੇ ਚ ਚੱਲ ਮੈਂ ਵੀ ਚੱਲਦੀ ਮੈਂ ਤਾਂ ਦਿੰਦੀ ਨਹੀਂ ਬਈ ਉਹ ਸਬਜ਼ੀ ਸੁਬਜ਼ੀ ਮੈਂ ਤਾਂ ਸਾਰੀ ਡੋਲ ਕਿਉਂ ਪਤੀ ਦੀ ਪਤੀਲੀ ਡੋਲ ਕਿਉਂ ਖਾ ਲਈ ਹੁਣ ਤੂੰ ਚੱਲ ਕਰ ਪਤੇ ਕਿ ਮੈਂ ਸੁੱਕਾ ਕੱਦੂ ਨਹੀਂ ਲੈਟੜ ਹਾਂ ਉਵੇਂ ਇਹਦਾ ਮੂੰਹ ਬੇਬੇ ਤੇ ਕੁਛ ਸਾਤਾ ਨਹੀਂ ਤੂੰ ਮੇਰੇ ਮੂੰਹ ਤੇ ਬੇਇੱਜ਼ਤੀ ਕਰੀ ਜਾਂਦਾਗਾ ਫਿਰ ਬੇਇੱਜ਼ਤੀ ਕਰਾਇਆ ਤਾਂ ਹਿਲਦੇ ਨਹੀਂ ਬੇਬੇ ਇਹਦੀ ਖਰਾਕ ਬਣੀ ਪਈ ਆ ਪੰਚਾਰੇ ਨੂੰ ਸੁਣਾਉਣੇ ਪੈਂਦੇ ਆ ਚੁਟਕਲੇ ਤੰਗੋ ਖਾਲਾ ਮੀਟ ਨਾ ਰੋਟੀ ਖਵਾਉਂਗੀ ਤੇ ਉਹ ਮੈਂ ਆਦੀ ਭੈਣ ਕੋਲ ਖਾਵਾਂਗਾ ਤੂੰ ਨੰਗ ਭੈਣ ਵੀ ਮੇਰੀ ਭਰਜਾਈ ਆ ਪਹਿਲਾਂ ਕੋਈ ਗੱਲ ਨਹੀਂ ਮੈਂ ਉਹਦੇ ਕੋਲ ਹੀ ਜਾਣਾ ਮੈਂ ਉੱਥੇ ਜਾਣਾ ਬੇਬੇ ਪਰ ਦੇਖ ਚੱਲ ਅੰਦਰ ਤੂੰ ਹੀ ਆ ਕੇ ਜਾ ਕੇ ਹਾਂ ਕੀ ਆ ਹਵਾ ਮਾਰੀ ਜਾਂਦਾਗਾ ਸਾਡੇ ਪੂਰੇ 1.5 ਕਿਲੋ ਸੀ 1.5 ਕਿਲੋ ਪਰ ਸੇਰਾ ਸਵਾ ਹਾਂ ਉਹ ਨਿੱਕੀ ਨਿੱਕੀ 1.5 ਕਿਲੋ ਪਤਾ ਕਿੰਨੇ ਆ ਕੇ ਦੇਖੇ ਵੀ ਆ ਉਹਨਾਂ ਦਾ 20 ਰੁਪਏ ਦੇ ਲਿਆ ਹੋਣਾ ਬੇਬੇ ਬਾਲੇ ਨੇ ਤਾਂ ਮਾਜੇ ਨਹੀਂ ਹੈਗਾ ਇੰਨੇ ਪੈਸੇ ਲਾਉਣ ਦਾ ਹੁਣ ਤਾਂ ਤੋੜ ਕੇ ਦਿੰਦੇ ਨੇ ਕਿਲੋ ਹਾਂ ਬੇਬੇ ਤੂੰ ਵੀ ਉਹਦੇ ਨਾਲ ਆ ਜਾਂਦੇ ਮੈਂ ਤਾਂ ਉਹ ਗੱਲ ਕਰਦੇ ਹਾਂ ਉਹ ਕਿਹੜਾ ਕੋਲੇ ਆਪਣੇ ਤੋੜ ਕੇ ਦਿੰਦੇ ਆ ਮੈਨੂੰ ਪਤਾ ਨਹੀਂ ਗੱਲ ਸੁਣ ਜੱਬੜੇ ਕਾਵਲੀਏ ਧੀਏ ਘਰੇ ਆਏ ਦੀ ਮੇਰੇ ਮੂੰਹ ਤੇ ਤਾਂ ਨਾ ਬੇਇੱਜ਼ਤੀ ਕਰ ਉੱਥੇ ਤਾਂ ਜਿਵੇਂ ਬੋਲੀ ਜਾਣੇ ਬੋਲੀ ਜਾਣੇ ਇੱਥੇ ਮੇਰੇ ਸਾਹਮਣੇ ਕਿਉਂ ਕਰਦੀ ਐ ਸੋਚ ਸਮਝ ਕੇ ਬੋਲੀ ਦਾ ਹੁੰਦਾ ਫਿਰ ਵੀ ਜਮਾਈ ਐ ਇਸ ਘਰ ਦਾ ਉਹਨੇ ਬੇਇੱਜ਼ਤੀ ਕਰੀ ਜਾਂਦੀ ਰਹਿੰਦੀ ਐ ਇਹਦੀ ਮਾਂ ਹੁਣ ਜਦੋਂ ਮੈਂ ਵਰ ਗਈ ਨਾ ਉਹਦੇ ਲੱਗ ਜਾਂਦੀ ਮੇਰੀ ਬੇਇੱਜ਼ਤੀ ਕਰਨ ਰੋਜ਼ ਕਰਦੀ ਉਹਨੂੰ ਤਾਂ ਕੁਝ ਕਹਿੰਦਾ ਨਹੀਂ ਹੈਗਾ ਵੀ ਤੂੰ ਭਈ ਕਿਉਂ ਬੋਲਦੀ ਐ ਇਹਨੂੰ ਮੇਰੇ ਰੋਜ਼ ਹੀ ਬੇਇੱਜ਼ਤੀ ਹੁੰਦੇ ਜੱਜ ਮੈਂ ਇਹਦੇ ਇੱਥੇ ਬੇਇੱਜ਼ਤੀ ਕਰਤੀ ਫਿਰ ਕੀ ਹੋ ਗਿਆ ਉਹ ਪਰਾਉਣਾ ਤੂੰ ਉਹਦੀ ਨੂੰ ਐ ਹੈ ਫਿਰ ਵੀ ਬੁੜੀਆਂ ਤਾਂ ਬੋਲਦੀਆਂ ਰਹਿੰਦੇ ਨੇ ਕੁਛ ਨਹੀਂ ਹੁੰਦਾ ਸੱਸਾਂ ਦਾ ਤਾਂ ਆਦਤ ਹੁੰਦੀ ਐ ਐ ਨਹੀਂ ਕਰਦੇ ਹੁੰਦੇ ਚੱਲ ਕੰਮ ਕੁਮ ਕਰਾ ਉਧਰ ਜਾ ਕੇ ਤੇਰੇ ਕੋਲ ਤਾਂ ਨਹੀਂ ਪੱਕਦੀਆਂ ਰੋਟੀਆਂ ਰਾਟੀਆਂ ਤੂੰ ਤਾਂ ਆਪ ਸੱਚੋਂ ਕਹੀ ਜਾਂਦੀ ਐ ਸਾਰਾ ਦਿਨ ਕੰਮ ਕਰਾ ਲਾ ਕੰਮ ਕਰਾ ਲਾ ਤੇ ਹੋਰ ਹੁਣ ਆਪਾਂ ਇੱਥੇ ਬੈਠੇ ਆ ਬਗਾਨੀ ਕੀ ਕਰਕੇ ਮਾਰਦੇ ਆ ਉਹ ਵੀ ਚੱਲ ਮਾਰੀ ਜਾਂਦੇ ਉਹ ਮੱਤਾਂ ਮੈਂ ਤਾਂ ਕਰਾਇਆ ਹੀ ਆਟਾ ਵੀ ਗੁੰਨਿਆ ਹੀ ਸਾਰਾ ਕੁਝ ਕਰਾਇਆ ਹੀ ਬਸ ਕੱਲੀ ਉਹਨੇ ਰੋਟੀ ਰੋਟੀ ਬਣਾਉਣੀ ਉਹ ਸਬਜ਼ੀ ਜੀ ਦੇਖ ਲਈ ਦੇਖ ਲਈ ਸੀਗੀ ਭਾਬੀ ਨੇ ਮੈਂ ਤੰਗ ਤਾਂ ਉਹਦੇ ਮੂਰੇ ਦੱਸਿਆ ਨਹੀਂਗਾ ਮੈਂ ਫੇਰ ਆਖੂਗਾ ਪੌਲੀ ਚ ਪਾ ਕੇ ਲਿਆ ਦੇ ਅੱਛਾ ਬਣਾਤੀ ਬਣ ਗਈ ਆ ਹੋ ਰਿਹਾ ਹੈ ਪਿਆ ਮੈਂ ਤਾਂ ਤੂੰ ਹੀ ਲਈ ਮੈਂ ਤਾਂ ਸਲਾਹ ਸੀ ਪਿਛਲੇ ਪਾਸੇ ਕੁੱਤਾ ਫਿਰਦਾ ਸੀ ਕਾਲਾ ਜਿਹਾ ਚੁੱਪ ਕਰ ਗਾਈ ਤਾਂ ਕਹਿੰਦਾ ਸੀਗਾ ਬੱਬੂ ਕਹਿੰਦਾ ਉਹਨੂੰ ਵੱਢ ਲਿਆਉਣੇ ਆਗੀ ਚੁੱਪ ਕਰ ਜਾ ਇਹ ਜੇ ਨਹੀਂ ਕੁੱਤੇ ਕੱਤੇ ਕਹਿੰਦਾ ਚਲ ਬੇਬੇ ਮੈਂ ਤੂੰ ਤਾਂ ਆਪ ਨਹੀਂ ਮੈਨੂੰ ਟਿਕਾਉਣ ਦਿੰਦੀ
मैं तो बाग ही जानी है बाग जा जा करा देने काम धंधा। ले भाई तू आपका क्लास क्यों नहीं लाया? ना ना मैं नहीं पीता, मैं तुम दसा तो है गल भी अपने तो घरे भी बनन बनन ही आप ना पीती है ना किसी पीन दी है आ चल प्रौना करके अच चुप करना पै गया। ले भाई कह जी गल्ला करी जाना वो इतों लै की जाना आई खान पीन रह है कहते ना नजारे लो ये तो सोच है जो आप लैके नहीं जाना कुछ ना ये कहना नाल बाग चुप जी चीज नड के खाने ये भी जान आ गई। ओ यार दुनिया चली है सारा खाना पीना रहे ना तू पुरानिया सोचा ना हम तू मॉडल जमाने जा है मतलब 5-5 किलो बकरा भी खा जाना है तू खा जाना तू खा ला तेन कोई रुकावट नहीं क्यों तेरी मेरे ना रिश्तेदारी मेरा फर्ज बनता चल कोई गल नहीं तू खा कोई चक्कर आई गल नहीं खा खा तू तो मैं खाऊंगा ही खा ला देख प्रौणा साहब आ मीठा पर छोटे वास्ते बनाएगा तुसी ही खाना गा वो मैंने दसिया जी तो आप लैके आए वो कहना बकरा पूरा जान वाला सीगा ते पूरा तजर्बेदार मीट बनाया बहुत वधिया बनाया गा ते पर हाथ जोड़ के बेनती है गुस्सा जमा ना मैंने थोड़ा थोड़ा सहजे सहजे करके खाई। ला भाई कह जी गल करती ओ मैं दिखा जा 5 किलो कच्चा मीट है ये तो कि तुम बात पाई लै आओगे बात अद्धा किलो ये तो मेरा 5 मिनट का काम है। हाँ मेरे को ना जदाई लग गई सी हाँ 5 किलो कच्चा खाना पर खाना सी 2 दिन च चल मारी में कुट ला ला ना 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 हाँ चल नहीं ना तेरे कर्मा च है नहीं भाई मेरे ना ना मेरे कर्मा च है नहीं तो परमात्मा देवे भी ना मैं मतलब बैगरू ना लाइए ना कोई लैना भी नहीं चाहिए था हौली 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 फिर उही गल करिए ना तो दबा दबा लगे मैं पतंत्र जी मेरे मीटन देखियो ना भाएं क्यों खाई जाना हौली हौली खाना सहजे सहजे मीट स्वाद ही बड़ा बने किने बनाया ले सवाल बनेगा वो तो मतलब आए तो नहीं आप ही खाई जाके सहजे सहज तू ही खाना गा कोई शाम खा ली कोई तड़के खा ली जाता हो नजारा आ जाता मीट बाबा सारा बनाया ना हाँ हाँ चल मैं माड़ा जा एक नंबर लोग आ गए फिर मुड़ गए उस रात मैं मीट किलो खा गया से वो पेट जहा साफ नहीं हुआ चंगी तरह मैं काली काली चा गई ता अड़के कोई गल नहीं हाँ फिर अज साफ होगा एक दे ला लंदा ना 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 बहुत धन्यवाद आ जरा कहता होना की सीगा कम गया गा कम गया और मैं देखा तेन चार गेड़े बारी बाथरूम च बढ़ जाता मैं दिखवा दा जोर जरा ही अंदा मैनूं घरे काम ज्यादा आ गया बेबे मार अमना कुछ नहीं ऐ कर बैग कपड़े तू तैयार ना चार दिन बनाई तड़के भग जो तैयार हो
ਤੂੰ ਤਿਆਰ ਹੋ ਜਾਂਦੀ ਆ ਮੜੇ ਕੰਮ ਜਾਣਾ ਗੇੜ ਦੇ ਗੇੜੇ ਲੈ ਆਈ ਇੱਥੇ ਬੈਠੀਆਂ ਤੂੰ ਹੈ ਖੜੀ ਹੋ ਜਾ ਕੀ ਹੋ ਗਿਆ ਤੈਨੂੰ ਕੀ ਹੋ ਉਹ ਕੁਛ ਨੀ ਇਹ ਤਾਂ ਕੁਛ ਨੀ ਹੋਇਆ ਮੈਂ ਫਿਰ ਰਾਤ ਮੈਂ ਮੀਟ ਵੱਧ ਖਾਂਗਾ ਸੀ ਤੇ ਫਿਰ ਤੂੰ ਅੱਜ ਨਾ ਖਾਂਦਾ ਅੱਜ ਮੈਂ ਕਹਿਸ ਮੈਂ ਤਾਂ ਬਣਾਣੇ ਮੈਂ ਤਾਂ ਹੋਰ ਲਿਆਉਂ ਕੀ ਗੱਲ ਹੋ ਗਈ ਪੁੱਤ ਬੇਬੇ ਮਾਰਾ ਹੈ ਮੈਂ ਤਾਂ ਚੰਗੀ ਭਣੀ ਆ ਬੈਠੀ ਉਹ ਤੂੰ ਵੇ ਪੈਣੀ ਮੇਰੀ ਪਿੱਛੇ ਅੱਛਾ ਉਹ ਚਾ ਖੜੀ ਹੋ ਜਾ ਚੰਗਾ ਭਾਈ ਉਹ ਮੀਟ ਤਾਂ ਪਿਆ ਤਾਂ ਪਿਆ ਹੀ ਆ ਹਜੇ ਕਿੰਨਾ ਨਾ ਕੀ ਖੜੀ ਹੋ ਜਾ ਚਾਰ ਪੰਜ ਦਿਨ ਆ ਜੀ ਲਾਵਾਂਗੇ ਬਸ ਰਹਿ ਗਏ ਰਹਿ ਗਏ मीट ना खावे ना गुस्सा होगा बस खाना ਤਾਂ ਕੀ ਆ ਮੈਂ ਜੋ ਰਾਜਾ ਤੁਸੀਂ ਕੋ ਕਾਸਤਾ ਨਹੀਂ ਕੀਤੀ ਹੈ ਉਹ ਕਾਸਤਾ ਨੇ ਮੈਂ ਕੀ ਕਰੀ ਆ ਤੈਨੂੰ ਕਿਹਾ ਸੀ ਮਿੱਠਾ ਸੋਡਾ ਪਾਇਆ ਸੀ ਹਾਏ ਮੈਂ ਮਰ ਜਾ ਫਿਰ ਆਏ ਲੋਟ ਨਹੀਂ ਆਉਂਦਾ ਸੀਗਾ ਦੇਖਿਆ ਜੀ ਕਿਹੜੇ ਲੋਟ ਜਾਂਦਾ ਸੀਗਾ ਉਹ ਤਾਂ ਦੇਖ ਲਿਆ ਸੀ ਇੱਕ ਮਿੰਟ ਤੇ 60 ਸਕਿੰਟ ਹੁੰਦੇ ਆ ਤੇ 70 ਵਾਰੀ ਜਾਂਦਾ ਸੀਗਾ ਹਾਏ ਉਹ ਹੁਣ ਤੁਰ ਗਏ ਉਹਨੇ ਕੋਲ ਤਾਂ ਪਾਣੀ ਢਾਣੀ ਵੀ ਨਹੀਂ ਕੀ ਕਰੂਗਾ ਉਹ ਰਾਤ ਪਜਾਮੇ ਨੇ ਬੈਠ ਤੇ ਫਿਰ ਉਹ ਤਾਂ ਲੱਭਣ ਗਿਆ ਅੱਜ ਤਾਂ ਬੂ ਨਾ ਰਾਤ ਰਸਤੇ ਚੌਖਾ ਹੋ ਜੂ ਕੋਈ ਪਾਣੀ ਪੁਣੀ ਦੀ ਬੋਤਲ ਤਾਂ ਲੈ ਜਾਂਦਾ ਵਾਰੀ ਵਾਰ ਸੀ ਖੱਟਣ ਗਿਆ ਸੀ ਖੱਟ ਕੇ ਲੈਂਦੀ ਸੀ ਸੀ ਪਾਣੀ ਦੀ ਕਿਲੋੜ ਹੈ ਪੀਣ ਦੇ ਕੀ ਸੀ ਚੱਲਣ ਦੇ ਕੀ ਸੀ ਆ ਦੇਖਾ ਬੇਬੇ ਦਾ ਬੜੀਆਂ ਬੋਲਣਾ ਜਾਣਦੀ ਹੈ ਸਹੀ ਗੱਲ ਹੈ ਜੀ ਫਿਰ ਵੀ ਬਿਮਾਰ ਹੋ ਗਿਆ ਰੱਖੀ ਦਵਾਈ ਵੀ ਲਿਆ ਦਿੰਦੇ ਉਹ ਦਵਾਈ ਹੁਣ ਕਿਹੜੀ ਆ ਉਹਨੂੰ ਕਿਹਾ ਤਾਂ ਸੀਗਾ ਜੀ ਉਹ ਦੱਸਦਾ ਕੁਛ ਨਹੀਂ ਹੈਰੀ ਆ ਉਹ ਤਾਂ ਐਂ ਗਿਆ ਭੱਜ ਕੇ ਇੱਕਦਮ ਹੀ ਨਿਕਲ ਗਿਆ ਨਾ ਉਹਨੇ ਗੱਲ ਦੱਸੀ ਆ ਮਿੰਟ ਸੀ ਕਹਿੰਦਾ ਮੇਰੇ ਬੇਬੇ ਬਿਮਾਰ ਆ ਹੋਰ ਆ ਕਹਿੰਦੇ ਬੇਬੇ ਬਿਮਾਰ ਆ ਇੱਕ ਗੋਡੇ ਤੇ ਲਾ ਕੇ ਹੱਥ ਜੇ ਉੱਡਣ ਦੇ ਬੇਬੇ ਉਹਦਾ ਸਾਰਾ ਦਾ ਮਿੱਠਾ ਮਹਿੰਗਾ ਪੈ ਗਿਆ ਭਈ ਮਹਿੰਗਾ ਕੋਈ ਅੱਜ ਤੋਂ ਬਾਅਦ ਨਹੀਂ ਖਾਂਦਾ ਤੇ ਨਾ ਹੀ ਅੱਜ ਤੋਂ ਬਾਅਦ ਮੇਰੇ ਭੈਣ ਨੂੰ ਤੰਗ ਕਰਿਆ ਉਹ ਰਾਤ ਪਤਾ ਨਹੀਂ ਕੀ ਬਣੂ ਉਹਦੇ ਨਾਲ ਹਾਂ ਉਹਦੇ ਨਾਲ ਤਾਂ ਕੀ ਬਣਨਾ ਸੀ ਉਹਦੇ ਨੇ ਕਿ ਬੜਦਾ ਗਾਇ ਖੜਜਾ ਕੋਈ ਸੜਕ ਤੇ ਉਹਨੂੰ ਕਹੇ ਕੋਈ ਜਾਇਆ ਕਰ ਆਪੇ ਦੇਤਾ ਭਰ ਕੇ ਆਏਗੀ ਸੀ ਕਰੀਏ ਕੋਈ ਕਿਹਾ